सोमवारी कालच ही गाडी आली, इनोवा मुंबईवरून आलेली आहे. तर ह्या गाडीचे पहिल्यांदा आम्ही टाईप वन गाडी आहे, ह्याला टाईप 4 मध्ये कन्वर्ट करणार आहे. अजून एक ह्याच्यामध्ये सांगण्यासारखं आहे की हा जो कलर सिल्वर दिसतोय याला मरून कलर मध्ये चेंज करणार आहे. तर आता जो काही लुक दिसतोय हा लुक पाहून घ्या.
outside and you come to this world, it'll turn you dark. You know what I'm saying? And so, if you really have sunshine in you, it's not good to play in the dark. It's just going to extinguish your fire. ਗੁੱਡੀ ਸਿਖਰਾਂ ਤੇ ਜੱਟ ਦੀ ਉੱਤੋਂ ਜੱਟ ਤੂੜਾ ਪੱਟ ਨੀ ਵੇਖ ਦੁਨੀਆ ਏ ਮੱਚਦੀ ਚਾਲ ਪੜ ਜਾਂਦਾ ਅੱਖ ਦੀ ਗੁੱਡੀ ਸਿਖਰਾਂ ਤੇ ਜੱਟ ਦੀ ਉੱਤੋਂ ਜੱਟ ਤੂੜਾ ਪੱਟ ਨੀ ਵੇਖ ਦੁਨੀਆ ਏ ਮੱਚਦੀ ਚਾਲ ਪੜ ਜਾਂਦਾ ਅੱਖ ਦੀ ਵੇਖ ਦੁਨੀਆ ਏ ਮੱਚਦੀ ਮਚਾਉਣੀਆਂ ਜੇ ਹੋਰ ਐ ਵੱਖਰਾ ਸਟਾਈਲ ਬੀਬਾ ਵੱਖਰੀ ਜੀ ਤੋੜੈ ਨੀ ਬੱਸੋ ਬਾਹਰ ਚੱਲਦੇ ਨੀ ਸਾਡੀ ਗੱਲ ਹੋਰ ਐ ਨੀ 24/7 ਚਿੱਲ ਮੋੜ ਰਹਿੰਦੀ ਸਾਨੂੰ ਲੋੜ ਐ ਨੀ ਅੱਜ ਜਿਹਨੇ ਆਉਣਾ ਆ ਕੇ ਵੈਰ ਪਾ ਕੇ ਦੇਖੇ ਗਿਣਤੀ ਨਾ ਕੋਈ ਅੱਗੇ ਹੱਟ ਕਿੰਨੇ ਸੇਕੇ ਰੱਬ ਨੇ ਤਾਂ ਹੀ ਕੁਝ ਲਿਖਿਆ ਏ ਲੇਖੇ ਸ਼ਕਲੋਂ ਸ਼ਰੀਫ ਜਾਣੀ ਨਾ ਤੂੰ ਕੱਟਣੀ ਗੁੱਡੀ ਸਿਖਰਾਂ ਤੇ ਜੱਟ ਦੀ ਉੱਤੋਂ ਜੱਟ ਤੂੜਾ ਪੱਟਣੀ ਚੱਲ ਪੜ ਜਾਂਦਾ ਅੱਖ ਦੀ ਅਖੌਰੇ ਕਿਵੇਂ ਮਾਰੇ ਅੱਖ ਮੱਚ ਪਿਆ ਪੈਰ ਨੀ ਪੈਰਕਾ ਦਾ ਪਿਆ ਸਾਰਾ ਜਿੱਤ ਲਿਆ ਸ਼ਹਿਰ ਸਾਰਾ ਸ਼ਹਿਰ ਮੰਗੇ ਖੈਰ ਜਦੋਂ ਕੱਢਦੇ ਆ ਫੈਰੀ ਉੱਚੀ ਸੁਣ ਤੇ ਖੜਾਕ ਬਿੱਲੋ ਸਿਖਰੇ ਦੁਪਹਿਰ ਉਹ ਚੇਂਜ ਹੁੰਦੇ ਸਿਮ ਸਾਡੇ ਵਾਂਗ ਨਹੀਂ ਕਮੀਜ਼ਾਂ ਸਿੰਘ ਨਾ ਫਸਾਲੀ ਹੋ ਮਾੜਾ ਹੀ ਨਤੀਜਾ ਨੀ ਵੈਰ ਜਿੱਥੇ ਪੈ ਜੇ ਉੱਥੇ ਲਾ ਦਈਏ ਰੀਜਾਂ ਉਹ ਫੱਟ ਭਰ ਦੇਣਾ ਛੇਤੀ ਮਾਰੀ ਸੱਟ ਦੀ ਗੁੱਡੀ ਸਿਖਰਾਂ ਤੇ ਜੱਟ ਦੀ ਉੱਤੋਂ ਜੱਟ ਤੂੜਾ ਪੱਟਣੀ ਵੇਖ ਦੁਨੀਆ ਏ ਮੱਚਦੀ ਚੱਲ ਪੜ ਜਾਂਦਾ ਅੱਖ ਦੀ ਗੁੱਡੀ ਸਿਖਰਾਂ ਤੇ ਜੱਟ ਦੀ ਉੱਤੋਂ ਜੱਟ ਤੂੜਾ ਪੱਟਣੀ ਵੇਖ ਦੁਨੀਆ ਏ ਮੱਚਦੀ ਚੱਲ ਪੜ ਜਾਂਦਾ ਅੱਖ ਦੀ ਹੋ ਐਵੇਂ ਵਾਧੂ ਹੋਮੀ ਨਾ ਫਰੈਂਕ ਸਾਡੇ ਨਾਲ ਨੀ ਧਰੇ ਆਏ ਪੈਰ ਤੂੰ ਕੈਨੇਡਾ ਪਹਿਲਾ ਸਾਲ ਨੀ ਕਰਕੇ ਬਲਸ਼ ਤੇਰੀ ਗੱਲਣੀਆਂ ਦਾਲ ਨੀ ਉਹ ਮਾਝੇ ਵਾਲੇ ਮੁੰਡੇ ਤੇ ਤੂੰ ਹੋਣੇ ਆ ਸੰਭਾਲ ਨੀ ਉਹ ਦੇਖੀ ਚੱਲ ਚੱਕ ਦੂੰ ਕੜੇ ਦੇ ਉੱਤੋਂ ਕੌਲਾ ਦਿਲ ਵਾਲੇ